पेके परिवार होंगी है तो वह भी बहुत समझते हैं, पर जो सहुरे परिवार जी वह बेगानी कह दें। पानी का नहीं सीगा, कोई वॉशरूम वगैरह जाना वो नहीं प्रबंध। जिते कहते एक कड़छी पैंती है तो वह अद्धी कड़छी पैंती है। जब सरों के हाथ तो मारना पैंता ही है जो खाने करते हैं। देखो वो एलर्जी है वो सरों में जाऊगी तेल में जाऊगी तो जोड़ा मैंबर वो तेल खाऊगा तो उन्होंने बीमारी लग। हाँ जी सौखी मन गई। सत श्री अकाल, पेंडू रूट से स्वागत है। मैं हाँ हरप्रीत सिंह, अज हाँ पिंड चैनेवाला दे विच। चैनेवाला दे विच कुछ लेडीज़ ने, कुछ औरतों का ग्रुप आ, चार जणियां ने जिहड़ियां इहदे विच इन्होंने कुछ वक्खरा करन दी कोशिश कीती आ, कोशिश की कीती आ, कामयाबी हुई ने। वैसे तो कहा गया कि औरत सिर्फ घर का काम करन वास्ते हुंदी आ, वह बिजनेस नहीं कर सकती, पर इन्हां औरतां ने जिहड़ी इह कहावत आ इसनूं गलत साबित कीता है। तो उन्होंने गलबात करते हैं, तो सब तो पहला गल करते हैं पम्मी नाल। पम्मी नूं पुछदे आ कि इह काम की आ एक्चुअल दे विच। हाँ जी, सत श्री अकाल जी। सब तो पहला तो जी पेंडू रूट्स टीम का मैं बहुत बहुत धन्यवाद करती हूँ जी, जो साढ़े को आए ने जी। तो उस तो बाद जो क्या कम जी, कम साडा एक कच्ची घाणी का खोलू है जी, कोल्ड प्रेस कहने जी इसमें अंग्रेजी। यदा कम है जी सरों का तेल क्ढना, बदमों का तेल क्ढना, मूंगफली का तेल, तिलों का तेल, जिमें कि अलसी का तेल हो गया जी, नारियल का तेल। ये तेल है जिहड़ा ये कोल कच्ची घाणी के खोलू का तेल है जी, दूजे तेल नालों इहदा बहुत ज़्यादा फर्क है, जो कि स्पाइलर का तेल होंगे। इस इस करके चुने क्योंकि अजकल देखो बहुत ही ज़्यादा मतलब बीमारियां जड़िया ने वह बढ़ चुकिया ने। देखो हर घर दे विच ब्लड प्रैशर हर एक दा, हर मैंबर दा, हर लाके बच्चे दा भी बदलन लग चुका है, जो कि जेडे आप आम बाजार दे विचों तेल खरीदते हैं उहदे विच मतलब चर्बी वगैरह जां पाम दा ऑयल वह भी मिलाया हुंदा, इस करके वह इन्ना खतरनाक है कि अपने शरीर नूं बहुत ही ज़्यादा मतलब वह घटदा है। इस करके असी ये इस करके चुनिया कि ना तो आप अपने पैरों सर खड़िया हो सकी। दूजी गल हैगी भी मन लाइदे असी अपनी सेहत को बचा। तो कहते हैं कि बंदा बिजनेस कर लैंदा, आदमी बिजनेस कर सकता, औरतों को बिजनेस करना बहुत औखा हुंदा, खास करके पिंडां दे विच। शहरां दे विच तां फिर भी फ्रीडम हुंदा, आजादी हुंदी औरतों कि वह कम कर सकदी है, बट पिंडां दे विच इह बहुत घट मतलब देखा गया कि कुड़ियां नूं बाहर आपां अलाउ करदे आ है ना बिजनेस करन वास्ते। तां पम्मी जी दसो कि तुहानूं कोई मुश्किल आई इस कम दे विच औरत होण करके? हाँ जी, मुश्किल तो पहला देखो शुरू दे विच बहुत आई, जो कि यह प्रोजेक्ट आया सीगा सानू पहला तो जगह की बहुत मुश्किल आई जी। जगह मान लो पंचायत घर दिंदे सी, उत्थे साढ़े मान लो सेफ नहीं सीगा, कोई प्रबंध नहीं सी, पानी का नहीं सीगा, कोई वॉशरूम वगैरह जाना वो नहीं प्रबंध सीगा। उस तो बाद सानू आ जगह दिती गई जी। इस तो बाद फिर सानू मान लो बिजली की भी थोड़ी दिक्कत आई, क्योंकि इत्थे लाइट का प्रबंध नहीं सीगा। ये सारिया मुश्किल असी आप खुद जाके सारिया हल कीतियां। बिल्कुल। तो जिहड़ा तुहाडा नाम आ पंजाब रमणी, तुसीं अपने ब्रांड बनाई आ पंजाब रमणी, ये नाम मैनूं बड़ा प्यारा लग्या, तो यह पुछना चाहना भी यह नाम आ तुसीं किवें रख्या यह नाम पंजाब रमणी? ये असी सर नाम इस करके रखे क्योंकि असी एक तो औरत हैगी जिहड़ी असी पंजाब दे आंगे, पंजाब दे रहण वाले आंगे। बाकी जिहड़ा यह रमणी नाम हैगा यह हिंदी दे विच औरत नूं रमणी कहा जांदा, इस करके असी इहदा नाम पंजाब रमणी रख्या होया हैगा, क्योंकि इह तां भी औरत नूं अगे लिजा सकीए, इहदे कोई ना कोई इहदे विचों सिख्या तो भी मिलती हैगी भी औरत नूं किवें अगे लिजाया जा सकदा। रजिस्टर करवा लिया ना? हाँ जी सर, रजिस्टर हो गया है। अच्छा, फूड सप्लाई तो? हाँ जी, फूड सप्लाई तो। इहदे ते किन्ना क तुहाडा खर्चा आया ते किहणी किहणी ਤੁਹਾਡੀ ਮਤਲਬ ਹੈਲਪ ਕੀਤੀ ਆ ਇਸ ਕੰਮ ਦੇ ਵਿੱਚ? ਇਹਦੇ ਵਿੱਚ ਸਰ ਟੋਟਲ ਖਰਚਾ ਲਗਭਗ 3.5 ਲੱਖ ਦੇ ਕਰੀਬ ਆ ਗਿਆ ਜੀ। ਅਤੇ ਇਹਦੀ ਜਿਹੜੀ ਹੈਲਪ ਹੈ ਜੀ ਉਹ ਜਿਵੇਂ ਮੰਨ ਲਓ ICICI ਫਾਊਂਡੇਸ਼ਨ ਨੇ ਸਾਡੀ ਹੈਲਪ ਕੀਤੀ ਹੈ। ਮਤਲਬ ਕਿਵੇਂ ਲੱਗਿਆ ਇਹ ਕੰਮ? ਵਧੀਆ ਲੱਗਿਆ ਸਾਨੂੰ ਜੀ, ਵਧੀਆ ਲੱਗਿਆ ਇਹ ਕੰਮ। ਕੋਈ ਔਖਾ ਨਹੀਂ ਜੀ, ਕੋਈ ਔਖਾ ਨਹੀਂ ਇਹਦੇ ਵਿੱਚ, ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਜੀ, ਹੁਣ ਵਧੀਆ ਜੀ। ਅਤੇ ਘਰਦਿਆਂ ਨੇ ਮਤਲਬ ਅਲਾਓ ਕਰਤਾ ਸੀਗਾ, ਤੁਹਾਨੂੰ ਸੌਖੇ ਮੰਨ ਗਏ ਸੀਗੇ ਜਾਂ ਮਨਾਉਣੇ ਪਏ? ਹਾਂਜੀ, ਸੌਖੇ ਮੰਨ ਗਏ ਸੀ। ਠੀਕ, ਹਾਂਜੀ, ਚਲੋ। मैं झनीर गया सीगा वीडियो ऑफिस दे विच, तो उत्थे उन्होंने मैंने दस्सिया कहिंदे भी इदां करके लेडीज़ ने बड़ा मतलब उन्हां दा जिहड़ा स्वादिष्ट तेल आ, जिथे कहिंदे एक कड़छी पैंदी आ तो वह अद्धी कड़छी पैंदी आ। फिर मैं स्पैशल चल के आया, मैं चलो देखिए तो सही जाके है ना, जो इतने देखिया तो पिंड दे विचों पता कीता, कहिंदे भी हाँ भाई बड़ा सोहना काम उन्हां दा, तां कहानी कहिंदे असीं कढ़वा के लैके आउणा भी बड़ा शुद्ध तेल आउंदा। तां इनवैसटमेंट तुसीं करता 3.5 लाख रुपया, तो हुण मैनूं इह दस्सो भी प्रॉफिट किन्ना आ रहा है इस काम दे विच? सर प्रॉफिट तो यह हुण असीं नवा नवा काम स्टार्ट कीता गा,
भी क्योंकि थोड़ा जहा जो काम चलता गा उदो थोड़ा जहा मुश्किल भी आदियां ने तो कोई यही नहीं हुंदा भी एकदम ही आप ज़्यादा पैसा कमाने लग जाने। चलो रब की मेहर करके हुण वधिया काम साडा चल रहा साडे दे विचों चारां दे विचों एक एक मैंबर मान लिया 400-500 रुपए डेली का पा लैंदा गा। इस करके आने वाले समय के असी होर भी काम तोरांगे कि सानू आप नू बेनीफिट होवे इस चीज़ों का। तो इस करके भी साडा वधिया असी घर सवेरे जल्दी काम नबेड़ के आके वधिया असी इत्थे आपदी ड्यूटी दिंदे आ शाम नू घरे चली जांदे आ वधिया दिन लंघदे आ। ਇਹ ਕੰਮ ਕਰਨ ਦੇ ਵਿੱਚ ਇੱਕ ਤਾਂ ਹੁੰਦਾ ਮਿਹਨਤ ਲੱਗਦੀ ਹੈ ਹਨਾ, ਤੁਹਾਨੂੰ ਮਜ਼ਾ ਵੀ ਆ ਰਿਹਾ ਕੰਮ ਕਰਨ ਦੇ ਵਿੱਚ ਜਾਂ ਨਹੀਂ, ਮਤਲਬ ਵੀ ਦਿਲ ਵੀ ਖੁਸ਼ ਹੁੰਦਾ ਵੀ ਵਧੀਆ ਕਰ ਰਿਹਾ ਜਾਂ ਨਹੀਂ? ਨਹੀਂ ਸਰ, ਦੇਖੋ ਕੰਮ ਤਾਂ ਜੇ ਆਪਣਾ ਅੰਦਰੋਂ ਦਿਲ ਮੰਨੂਗਾ ਤਾਂ ਹੀ ਕੰਮ ਬੰਦਾ ਚੰਗਾ ਕਰ ਸਕਦਾ ਹੈ ਨਾ। ਕਿਉਂਕਿ ਮੇਰੇ ਵੀ ਕੁਛ ਸੁਪਨੇ ਸੀਗੇ, ਕਿਉਂਕਿ ਹਰ ਇੱਕ ਲੇਡੀਜ਼ ਹੈਗੀ ਉਹਨੂੰ ਘਰ ਦੇ ਵਿੱਚ ਹੀ ਕਿਉਂਕਿ ਕਿਸੇ ਨੂੰ ਤਾਂ ਇਹ ਸਪੋਰਟ ਨਹੀਂ ਮਿਲਦੀ, ਪਰ ਜੇ ਕਿਸੇ ਨੂੰ ਸਪੋਰਟ ਮਿਲਦੀ ਆ ਉਹ ਕਰ ਦਿਖਾਉਂਦੀ ਹੈ। ਕਿਉਂਕਿ ਮੈਨੂੰ ਘਰ ਦੇ ਵਿੱਚੋਂ ਸਪੋਰਟ ਹੋਣ ਕਰਕੇ ਮੈਨੂੰ ਚਾਹੁੰਦੀ ਸੀਗੀ, ਮੇਰੇ ਸੁਪਨੇ ਸੀਗੇ ਵੀ ਮੈਂ ਕੁਛ ਨਾ ਕੁਛ ਕੰਮ ਕਰਾਂ, ਆਪਦੇ ਪੈਰਾਂ ਸਿਰ ਖੜੀ ਹੋਵਾਂ। ਚਲੋ ਆਪਦੇ ਪੇਕੇ ਪਰਿਵਾਰ ਸੀ, ਉੱਥੇ ਵਿਆਹੇ ਸੀਗੇ, ਉੱਥੇ ਇੰਨੀ ਇਜਾਜ਼ਤ ਨਹੀਂ ਸੀ ਕੰਮ ਕਰਨ ਦੀ, ਪੜ੍ਹਾਇਆ ਵੀ ਨਹੀਂ ਗਿਆਗਾ। ਪਰ ਇੱਥੇ ਜਦ ਮੈਂ ਸਹੁਰੇ ਪਰਿਵਾਰ ਆ ਗਈ, ਚੰਗਾ ਪੜ੍ਹਾਇਆ ਲਿਖਾਇਆ, ਤਾਂ ਪੜ੍ਹੀ ਲਿਖੀ ਤਾਂ ਮੈਂ ਨਹੀਂ ਹੈਗੀ ਜ਼ਿਆਦਾ, ਅਤੇ ਪਰ ਉਹਨਾਂ ਨੇ ਮੈਨੂੰ ਇੰਨਾ ਸਪੋਰਟ ਦਿੱਤੀ ਹੈ ਕਿ ਵੀ ਜੋ ਵੀ ਕੰਮ ਕਰਨਾ ਅਸੀਂ ਤੇਰੇ ਨਾਲ ਹੈ। ਮੈਂ ਹੁਣ ਆਪਣਾ ਕੰਮ ਖੁਦ ਕਰਦੀ ਹਾਂ, ਹਰ ਘਰ ਦਾ ਵੀ ਕੰਮ ਕਰਦੀ ਹੈਗੀ, ਘਰ ਦੇ ਵਿੱਚ ਵੀ ਸਾਰਾ ਮਤਲਬ ਉਹ ਕਰਕੇ ਆਉਣੀ ਹੈ ਕੰਮ। ਕੋਈ ਇਹ ਨਹੀਂ ਵੀ ਘਰ ਦੇ ਵਿੱਚ ਕੰਮ ਛੱਡਿਆ ਜਾਂਦਾ ਗਾ, ਘਰ ਦਾ ਕੰਮ ਕਰਕੇ ਆ ਕੇ ਇੱਥੇ ਵੀ ਡਿਊਟੀ ਨਿਭਾਉਂਦੇ ਹਾਂ, ਅਤੇ ਬਹੁਤ ਹੀ ਵਧੀਆ ਦਿਲ ਖੁਸ਼ ਹੁੰਦਾ ਜਦੋਂ ਕੋਈ ਵਧੀਆ ਆਪਦੇ ਪੈਰਾਂ ਸਿਰ ਖੜਾ ਹੁੰਦਾ ਜੀ। ਜੀ ਜ਼ਰੂਰ। ਇੱਕ ਚੀਜ਼ ਹੋਰ ਦਰਸ਼ਕੋ, ਦੇਖੋ ਤੁਸੀਂ ਕਿ ਆਪਾਂ ਬਾਹਰ ਚਾਹੇ ਕਿਸੇ ਰੇਹੜੀ 'ਤੇ ਖਾਣ ਜਾਈਏ ਹੈ ਨਾ, ਕੋਈ ਗੋਲ ਗੱਪੇ ਖਾਣ ਜਾਈਏ, ਤਾਂ ਜਦੋਂ ਉਹਦੇ ਹੱਥ 'ਤੇ ਗਲਵਜ਼ ਨਹੀਂ ਚੜ੍ਹੇ ਹੁੰਦੇ ਤਾਂ ਆਪਾਂ ਨੂੰ ਬੜਾ ਮਤਲਬ ਅਜੀਬ ਜਿਹਾ ਫੀਲ ਹੁੰਦਾ। ਜਾਂ ਆਪਾਂ ਹੋਰ ਦੇਖੇ ਨੇ, ਕੋਲੂ ਦੇਖੇ ਹੈਗੇ ਨੇ, ਉੱਥੇ ਮੱਖੀਆਂ ਬੈਠੀ ਜਾਂਦੀਆਂ ਹੁੰਦੀਆਂ ਨੇ, ਸਾਰਾ ਕੁਛ ਓਪਨ ਪਿਆ ਹੁੰਦਾ। ਇੱਕ ਆਹ ਚੀਜ਼ ਇੱਥੇ ਆ ਕੇ ਮੈਂ ਦੇਖੀ ਕਿ ਜ਼ਿਆਦਾ ਐਜੂਕੇਸ਼ਨ ਵੀ ਨਹੀਂ ਹੈਗਾ ਇਹਨਾਂ ਲੇਡੀਜ਼ ਕੋਲ, ਇਹਨਾਂ ਨੇ ਸਾਫ਼ ਸਫਾਈ ਦਾ ਬੜਾ ਧਿਆਨ ਰੱਖਿਆ ਹੋਇਆ, ਤਾਂ ਇਹਦੇ ਬਾਰੇ ਮੈਨੂੰ ਦੱਸੋ ਵੀ ਤੁਸੀਂ ਜਿਹੜੀ ਸਾਫ਼ ਸਫਾਈ ਇਹ ਕਿਵੇਂ ਮਤਲਬ ਮੈਂਟੇਨ ਕਰਦੇ ਹੋ? ਹਾਂਜੀ, ਇਹ ਅਸੀਂ ਸਾਫ਼ ਸਫਾਈ ਦਾ ਦੇਖੋ, ਕੋਈ ਵੀ ਜਦੋਂ ਇੱਥੋਂ ਤੇਲ ਲੈ ਕੇ ਜਾਂਦਾ ਹੈ ਨਾ, ਹਰ ਇੱਕ ਮੈਂਬਰ ਨੂੰ, ਗ੍ਰਾਹਕ ਨੂੰ ਚੀਜ਼ ਵਧੀਆ ਸਾਫ਼ ਸੁਥਰੀ ਅਤੇ ਸਫਾਈ ਦੀ ਮਿਲੇ। ਅਸੀਂ ਚਾਰੋਂ ਮੈਂਬਰ ਜਦੋਂ ਇੱਥੇ ਕੰਮ ਕਰਦੇ ਹਾਂ, ਚਾਰੇ ਜਣੀਆਂ ਪਹਿਲਾਂ ਆਉਣ ਸਾਰੇ ਇੱਥੇ ਝਾੜੂ ਪੋਚਾ ਕਰਨਾ ਅਤੇ ਸਾਰੇ ਕੋਲੋਂ ਦੀ ਸਾਫ਼ ਸਫਾਈ ਕਰਨੀ, ਅਤੇ ਫਿਰ ਉਸ ਤੋਂ ਬਾਅਦ ਆਪਣੀ ਡਰੈਸ ਚੇਂਜ ਕਰਨੀ। ਅਸੀਂ ਘਰ ਜਾਣ ਵੇਲੇ ਤਾਂ ਅਸੀਂ ਡਰੈਸ ਹੋਰ ਪਾਉਂਦੇ, ਇੱਥੇ ਆ ਕੇ ਡਰੈਸ ਅਸੀਂ ਇਹ ਪਾਉਂਦੇ ਹਾਂ ਜੀ, ਕਿਉਂਕਿ ਜ਼ਿਆਦਾ ਆਪਣੀ ਸੇਫਟੀ ਵੀ ਹੈ ਡਰੈਸ ਦੇ ਨਾਲ। ਜਦੋਂ ਸੂਟ ਪਾਇਆ ਹੁੰਦਾ ਉਹਦਾ ਐਂ ਡਰ ਹੁੰਦਾ ਕਿਉਂਕਿ ਇਹਦੇ ਨਾਲ ਨਾ ਚੁੰਨੀ ਵਗੈਰਾ ਨਾ ਜੇ ਆਉਣ ਸਾਰ। ਅਸੀਂ ਆਪਣੀ ਡਰੈਸ ਚੇਂਜ ਕਰਦੇ ਹਾਂ, ਗਲਵਸ ਚੜ੍ਹਾਉਂਦੇ ਹਾਂ, ਮਾਸਕ ਚੜ੍ਹਾਉਂਦੇ ਹਾਂ, ਅਤੇ ਸਿਰ 'ਤੇ ਆਪਣੀ ਹੈਕ ਲੈ ਕੇ ਸਾਡੇ ਡਬਲ ਡਬਲ ਟੋਪੀਆਂ ਚੜ੍ਹੀਆਂ ਹੋਈਆਂ ਨੇਗੀਆਂ, ਅਤੇ ਸਫਾਈ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ ਚਾਰੋਂ ਜਣੀਆਂ। ਮਤਲਬ ਜਿਹੜਾ ਮਾਸਕ ਲਾਉਣਾ ਤੁਸੀਂ ਅਤੇ ਆ ਕੈਪ ਲਾਉਣਾ ਦਸਤਾਨੇ ਲਾਉਣਾ, ਇਹਦਾ ਕੀ ਕਾਰਨ ਆ, ਕਿਉਂ ਲਾਉਣੇ ਆ ਇਹ? ਇਹਦਾ ਕਾਰਨ ਹੈ ਜੀ, ਕਈ ਵਾਰ ਕਿਸੇ ਨੂੰ ਕੋਈ ਮੰਨ ਲਓ ਐਲਰਜੀ ਹੁੰਦੀ ਹੈ, ਚਮੜੀ ਦੀ ਐਲਰਜੀ ਹੁੰਦੀ ਹੈ। ਦੇਖੋ ਜੇ ਆਪਾਂ ਇਹ ਤੇਲ ਨੂੰ ਜਾਂ ਸਰੋਂ ਦੇ ਵਿੱਚ ਹੱਥ ਤਾਂ ਮਾਰਨਾ ਪੈਂਦਾ ਹੀ ਹੈ ਜਦੋਂ ਖਾਣੀ ਕਰਦੇ ਹਾਂ ਜੀ, ਦੇਖੋ ਉਹ ਐਲਰਜੀ ਹੈ ਉਹ ਸਰੋਂ ਵਿੱਚ ਜਾਊਗੀ, ਤੇਲ ਵਿੱਚ ਜਾਊਗੀ, ਤਾਂ ਜਿਹੜਾ ਮੈਂਬਰ ਉਹ ਤੇਲ ਖਾਊਗਾ ਤਾਂ ਉਹਨੂੰ ਬਿਮਾਰੀ ਲੱਗੂਗੀ। ਇਸ ਕਰਕੇ ਅਸੀਂ ਕੋਈ ਵੀ ਆਪਣੇ ਚਮੜੀ ਰੋਗ ਹੈ ਜੇ ਕਿਸੇ ਨੂੰ, ਤਾਂ ਦੂਸਰੇ ਨੂੰ ਨਾ ਜਾ ਕੇ ਇਹ ਕੋਈ ਨੁਕਸਾਨ ਕਰੇ। ਅਸੀਂ ਇਸ ਕਰਕੇ ਗਲਾਫਾ ਚੜ੍ਹਾ ਕੇ ਰੱਖਦੇ ਹਾਂ, ਅਤੇ ਜਿਹੜੇ ਮਾਸਕ ਚੜ੍ਹਾਉਣਾ ਇਹ ਐਂ, ਕਈ ਵਾਰ ਕਿਸੇ ਨੂੰ ਕੋਈ ਸਾਹ ਦੀ ਬਿਮਾਰੀ ਕੋਈ ਹੋਰ ਹੋਵੇ ਤਾਂ ਆਪਣੇ ਸਾਹ ਨਾਲ ਕੋਈ ਇਹਦੇ ਵਿੱਚ ਕੋਈ ਇਹੋ ਜਿਹਾ ਕੀਟਾਣੂ ਨਾ ਜਾਵੇ, ਕਿਸੇ ਨੂੰ ਕੋਈ ਆਪਣੀ ਬਿਮਾਰੀ ਲੱਗੇ, ਆਪਾਂ ਅੱਗੇ ਲਾਂਭੇਦਾਨ ਹੋਈ ਜਿਵੇਂ ਹੁਣ ਕੋਈ ਵੀ ਆਉਂਦਾ। ਸਾਡੀ ਸਭ ਤੋਂ ਪਹਿਲਾਂ ਤੇਲ ਦੀ ਸੇਲ ਹੋਣ ਦਾ ਕਾਰਨ ਇਹੀ ਹੈ ਕਿਉਂਕਿ ਅਸੀਂ ਸਫਾਈ ਦੇਖ ਕੇ ਸਾਥੋਂ ਤੇਲ ਖਰੀਦਦੇ ਨੇ, ਅੱਖੀ ਦੇਖਿਆ ਤੇਲ ਹੋ ਗਿਆ ਉਹਨਾਂ ਦਾ। ਜਿੰਨੇ ਵੀ ਮੈਂਬਰ ਤੋਂ ਤੇਲ ਖਰੀਦ ਕੇ ਲਿਜਾਂਦੇ ਨੇ ਬਹੁਤ ਖੁਸ਼ ਹੁੰਦੇ ਨੇ ਕਿ ਇੰਨਾ ਸਫਾਈ ਨਾਲ ਤੁਸੀਂ ਇਹ ਤੇਲ ਤਿਆਰ ਕਰਦੇ ਹੋ ਅਤੇ ਲੈ ਕੇ ਜਾਂਦੇ। ਜਿਹੜਾ ਇੱਕ ਤਾਂ ਹੁੰਦਾ ਆਮ ਕੋਲੂ, ਇੱਕ ਇਹ ਹੈਗਾ ਕੱਚੀ ਕਾਣੀ ਵਾਲਾ ਕੋਲੂ, ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਆ ਆਪਸ ਦੇ ਵਿੱਚ? ਇਹਦੇ ਵਿੱਚ ਫਰਕ ਇਹ ਹੈਗਾ ਜੀ, ਜਿਹੜਾ ਆਪਣਾ ਸਪੈਲਰ ਦਾ ਹੁੰਦਾ ਗਾ ਉਹਦੇ ਵਿੱਚ ਜਿਹੜੀ ਗੁਣਵੱਤਾ ਹੈਗੀ 30% ਹੁੰਦੀ ਹੈ, ਕਿਉਂਕਿ ਉਹ ਤੇਲ ਵੀ ਗਰਮ ਹੁੰਦਾ ਗਾ, ਉਹਦੀ ਜਿਹੜੀ ਖਾਲ ਹੈਗੀ ਉਹ ਵੀ ਗਰਮ ਨਿਕਲਦੀ ਆ, ਤਾਂ ਕਰਕੇ ਜਿਹੜੇ ਉਹਦੇ ਵਿੱਚ ਤੱਤ ਹੁੰਦੇ ਆ ਉਹ ਗਰਮ ਹੋਣ ਕਰਕੇ ਉਹ ਮੱਚ ਜਾਂਦੇ ਨੇ। ਜਿਹੜਾ ਇਹਦਾ ਤੇਲ ਆ, ਇਹਦਾ ਤੇਲ ਬਿਲਕੁਲ ਹੀ ਠੰਡਾ ਨਿਕਲਦਾ ਗਾ, ਜਿਹਦੀ ਇਹਦੀ ਗੁਣਵੱਤਾ ਹੈਗੀ ਇਹਦੀ 78% ਹੈਗੀ, ਤਾਂ ਕਿ ਇਹ ਆਪਣੇ ਜਿਹੜਾ ਸਰੀਰ ਨੂੰ ਹੈਗਾ ਵਧੀਆ ਅਤੇ ਸ਼ੁੱਧ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਇਹ ਸਾਡਾ ਨਾਰੀਅਲ ਦਾ ਵੀ ਕੱਢਦੇ ਹਾਂ ਤੇਲ, ਸਰੋਂ ਦਾ ਵੀ ਕੱਢਦੇ ਹਾਂ, ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੈਗੀ, ਸਿਰਫ ਸਰੋਂ ਦਾ ਤੇਲ ਤਾਂ ਸਰੋਂ ਦਾ ਤੇਲ ਹੀ ਹੈਗਾ, ਜੇ ਨਾਰੀਅਲ ਹੈਗਾ ਤਾਂ ਨਾਰੀਅਲ ਦਾ ਬਿਲਕੁਲ ਤੇਲ ਹੈਗਾ, ਕਿਉਂਕਿ ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਕੀਤੀ ਜਾਂਦੀ ਗੀ, ਤਾਂ ਕਰਕੇ ਇਹਦੇ ਵਿੱਚ ਜਿਹੜੀ ਇਹਦੀ ਗੁਣਵੱਤਾ ਹੈਗੀ ਇਹ ਜਿਹੜਾ ਆਮ ਤੇਲ ਖਰੀਦਦੇ ਹਾਂ ਉਹਦੇ ਨਾਲੋਂ ਜ਼ਿਆਦਾ ਹੈਗੀ ਹੈ। ਇਹਨਾਂ ਦਾ ਜਿਹੜਾ ਪ੍ਰੋਡਕਟ ਆ ਉਹ ਫੂਡ ਆਪਣਾ ਕਾਰਪੋਰੇਸ਼ਨ ਐਂਡ ਫੂਡ ਸੇਫਟੀ ਡਿਪਾਰਟਮੈਂਟ ਉਹਦੇ ਵੱਲੋਂ ਰਜਿਸਟਰਡ ਆ, FCCI ਨੰਬਰ ਇਹਨਾਂ ਨੂੰ ਦਿੱਤਾ ਹੋਇਆ। ਤਾਂ ਅੱਗੇ ਕੀ ਪਲਾਨ ਆ, ਮਤਲਬ ਤੁਸੀਂ ਇਸੇ ਮਸ਼ੀਨ ਉੱਤੇ ਹੀ ਕੰਮ ਕਰਨਾ ਜਾਂ ਅੱਗੇ ਹੋਰ ਵੀ ਤੁਹਾਡਾ ਪਲਾਨ ਹੈਗਾ ਕਿ ਇਸ ਕੰਮ ਨੂੰ ਆਪਾਂ ਵਧਾਈਏ? ਹਾਂਜੀ ਬਿਲਕੁਲ ਜੀ,
ਜਿਵੇਂ ਕਿ ਸਾਡਾ ਇਹ ਪ੍ਰੋਜੈਕਟ ਵਧੀਆ ਚੱਲ ਰਿਹਾ ਜੀ, ਸਾਨੂੰ ਇਹਨੂੰ ਦੇਖ ਕੇ ਸਾਨੂੰ ਐਂ ਲੱਗਦਾ ਵੀ ਇਹਦੇ ਨਾਲ ਆਪਾਂ ਨੂੰ ਹੋਰ ਵੀ ਕੋਈ ਪ੍ਰੋਜੈਕਟ ਲਾਉਣਾ ਚਾਹੀਦਾ ਜਿਹਦੇ ਨਾਲ ਆਪਣੀ ਡਬਲ ਕਮਾਈ ਹੋ ਸਕੇ। ਕਿਉਂਕਿ ਜਦੋਂ ਮਿਹਨਤ ਆਪਾਂ ਕਰਦੇ ਹਾਂ ਦੋ ਪੈਸਿਆਂ ਦੀ ਆਮਦਨ ਹੁੰਦੀ ਹੈ ਤਾਂ ਉੱਥੇ ਆਪਾਂ ਨੂੰ ਕੋਈ ਇਹ ਨਹੀਂ ਲੱਗਦਾ ਵੀ ਇੱਥੇ ਖਪਾਈ ਹੈ ਜਾਂ ਅਸੀਂ ਸਾਡਾ ਟਾਈਮ ਵੇਸਟ ਹੋ ਰਿਹਾ। ਇੰਨਾ ਵਧੀਆ ਅਤੇ ਸਾਡਾ ਸਮਾਂ ਲੰਘਦਾ ਹੈ ਕਿਉਂਕਿ ਸਾਨੂੰ ਆਮਦਨ ਹੁੰਦੀ ਹੈ ਨਾ, ਉਹਦੇ ਨਾਲ ਸਾਨੂੰ ਖੁਸ਼ੀ ਹੁੰਦੀ ਹੈਗੀ ਵੀ ਆਪਾਂ ਦੋ ਪੈਸੇ ਕਮਾ ਕੇ ਘਰ ਜਾ ਰਹੇ ਹਾਂਗੇ। ਕਿੱਥੇ ਮੰਨ ਲਓ ਆਪਾਂ ਘਰੇਲੂ ਕੰਮ 'ਚ ਹੀ ਸਾਰਾ ਦਿਨ ਟਾਈਮ ਲੰਘ ਜਾਂਦਾ ਸੀ, ਹੁਣ ਜਦੋਂ ਸਾਨੂੰ ਦੋ ਪੈਸਿਆਂ ਦੀ ਆਮਦਨ ਹੁੰਦੀ ਤਾਂ ਸਾਨੂੰ ਐਂ ਲੱਗਦਾ ਫਟਾਫਟ ਘਰੋਂ ਕੰਮ ਨਿਬੇੜ ਕੇ ਚੱਲੀਏ ਆਪਾਂ ਆਪਣਾ ਕੋਹਲੂ ਚਲਾਈਏ ਅਤੇ ਨਾਲ ਨਾਲ ਜਿਵੇਂ ਜਿਵੇਂ ਸਾਨੂੰ ਆਮਦਨ ਹੋਈ ਜਾਊਗੀ ਅਤੇ ਅਸੀਂ ਹੋਰ ਪ੍ਰੋਜੈਕਟ ਵੀ ਨਾਲ ਲਾਵਾਂਗੇ। ਆਉਣ ਵਾਲਾ ਟਾਈਮ ਆ ਜਿਹੜਾ ਹੋਰ ਤੁਸੀਂ ਹੋਰ ਕੀ ਪ੍ਰੋਡਕਟ ਤਿਆਰ ਕਰੋਗੇ? ਇਹ ਸਾਡੇ ਕੋਲ ਜਿਹੜੇ ਪ੍ਰੋਡਕਟ ਨੇ ਫਿਲਹਾਲ ਤਾਂ ਹਜੇ ਇੱਕ ਸਰ੍ਹੋਂ ਦਾ ਤੇਲ ਹੋ ਗਿਆ, ਜਿਵੇਂ ਨਾਰੀਅਲ ਦਾ ਤੇਲ ਹੋ ਗਿਆ, ਇੱਕ ਅਸੀਂ ਨਾਲ ਨਾਲ ਗੰਡੋਇਆਂ ਦੀ ਖਾਦ ਹੋ ਗਈ ਵਰਮੀ ਕੰਪੋਸਟ, ਜਿਵੇਂ ਨਾਲ ਇਹਦੇ ਨਾਰੀਅਲ ਦਾ ਬਰਾਦਾ ਵੀ ਤਿਆਰ ਕੀਤਾ ਜਾਂਦਾ ਗਾ ਜੋ ਨਾਰੀਅਲ 'ਚੋਂ ਤੇਲ ਕੱਢਿਆ ਜਾਂਦਾ। ਕਿਉਂਕਿ ਇਹ ਨਾ ਮਤਲਬ ਇਹ ਬਰਾਦਾ ਜਿਹੜਾ ਜਿਵੇਂ ਆਦਿ ਬਿਸਕੁਟਾਂ ਵਗੈਰਾ 'ਚ ਪੈਂਦਾ ਗਾ ਜਾਂ ਖੀਰ ਵਗੈਰਾ 'ਚ, ਉਹ ਵੀ ਸਾਡੇ ਕੋਲ ਅਵੇਲੇਬਲ ਹੈਗਾ, ਇੱਥੋਂ ਮਿਲਦਾ ਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੰਨ ਲਾ ਆਪਣਾ ਜਿਹੜਾ ਹੈਗਾ ਗਾ ਜਿਵੇਂ ਬਦਾਮਾਂ ਦਾ ਤੇਲ ਹੋ ਗਿਆ, ਅਲਸੀ ਦਾ ਤੇਲ ਹੋ ਗਿਆ ਜਾਂ ਮੰਨ ਲਾ ਸੂਰਜਮੁਖੀ ਦਾ, ਜਿਹੜੇ ਵੀ ਤੇਲ ਸਾਰੇ ਨਿਕਲਦੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿਆਰ ਕਰਿਆ ਕਰਾਂਗੇ। ਅਤੇ ਇੱਕ ਅਸੀਂ ਨਾਲ ਹਲਦੀ ਦਾ ਵੀ ਪਾਊਡਰ ਆ ਉਹ ਵੀ ਮਤਲਬ ਕਰਿਆ ਕਰਾਂਗੇ, ਵੇਚਿਆ ਕਰਾਂਗੇ ਤਿਆਰ ਕਰਕੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਜਾਂਦੇ ਜਾਂਦੇ ਬਹੁਤ ਵਧੀਆ ਲੱਗਾ ਤੁਹਾਡੇ ਕੋਲ ਆ ਕੇ, ਕਾਫੀ ਮਤਲਬ ਤੁਸੀਂ ਜਿਹੜਾ ਹੈਗਾ ਅਗਾਂਹ ਵਧੂ ਸੋਚ ਆ ਤੁਹਾਡੀ, ਤਾਂ ਜੋ ਮਹਿਲਾਵਾਂ ਨੇ ਘਰ ਦੇ ਅੰਦਰ ਕੰਮ ਕਰਦੀਆਂ ਨੇ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂਗੇ ਕਿਉਂਕਿ ਇੱਕ ਲੇਡੀਜ਼ ਹੁੰਦੀ ਹੈ, ਹਰ ਇੱਕ ਮੰਨ ਲਾ ਜਦੋਂ ਤਾਂ ਪੇਕੇ ਪਰਿਵਾਰ ਹੁੰਦੀ ਹੈ ਤਾਂ ਉਹ ਵੀ ਬਹੁਤ ਸਮਝਦੇ ਨੇ, ਪਰ ਜੇ ਸਹੁਰੇ ਪਰਿਵਾਰ ਜਾਂਦੀ ਹੈ ਉਹ ਬਗਾਨੀ ਕਹਿ ਦਿੰਦੇ ਨੇ। ਕਿਉਂਕਿ ਔਰਤ ਨੂੰ ਕਿਤੇ ਵੀ ਮਤਲਬ ਮੌਕਾ ਨਹੀਂ ਮਿਲਦਾ ਗਾ ਕੁਛ ਵੀ ਕਰਨ ਦਾ ਜਾਂ ਉਹ ਕਰਨ ਦਾ, ਹੈ ਨਾ। ਪਰ ਅਸੀਂ ਇਹ ਕਹਿੰਦੇ ਹਾਂ ਵੀ ਆਪਣੇ ਆਪ ਨੂੰ ਪੈਰਾਂ ਸਿਰ ਖੜ੍ਹਨਾ ਸਿੱਖੋ, ਪੈਰਾਂ ਸਿਰ ਹੋਣਾ ਸਿੱਖੋ, ਜਾਂ ਜੋ ਕਿ ਆਪਣੇ ਮਨ ਦੇ ਵਿੱਚ ਹੈਗਾ ਜੋ ਵੀ ਇੱਛਾ ਹੈਗਾ। ਕਿਉਂਕਿ ਔਰਤ ਦੇ ਹਰ ਇੱਕ ਔਰਤ ਦੇ ਮਨ ਵਿੱਚ ਬਹੁਤ ਇੱਛਾ ਹੁੰਦੀ ਹੈ ਵੀ ਮੈਂ ਕੁਛ ਕਰਾਂ, ਪਰ ਉਹਨੂੰ ਘਰ ਦੇ ਵਿੱਚ ਉਹ ਸਪੋਰਟ ਨਹੀਂ ਮਿਲਦੀ ਗੀ ਤਾਂ ਨਹੀਂ ਹੁੰਦਾ ਕੁਛ। ਔਰਤ ਹੀ ਬਸ ਆਪਣਾ ਮਤਲਬ ਬੇਵੱਸ ਜੀ ਬਣ ਕੇ ਬੈਠ ਜਾਂਦੀ ਹੈ ਵੀ ਜਦੋਂ ਆਪਾਂ ਨੂੰ ਸਪੋਰਟ ਹੀ ਨਹੀਂ ਮਿਲਦੀ, ਕਿਉਂਕਿ ਉਹਨੂੰ ਇੰਨਾ ਸਟਰੋਂਗ ਬਣਾਓ, ਇੰਨਾ ਉਹ ਕਰੋ ਕਿ ਆਪਣੇ ਆਪ ਹੀ ਬੰਦਾ ਜਦੋਂ ਚੰਗੇ ਕੰਮ ਕਰਨ ਲੱਗ ਜਾਓ ਨਾ ਉਹ ਘਰ ਦੇ ਵਿੱਚ ਮੱਲੋ ਮੱਲੀ ਸਪੋਰਟ ਮਿਲਣੀ ਸ਼ੁਰੂ ਹੋ ਜਾਂਦੀ ਹੈਗੀ। ਕਿਉਂਕਿ ਮੇਰੇ ਨਾਲ ਇਹੀ ਹੋਇਆ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਜਦੋਂ ਮੇਰਾ ਵਿਆਹ ਹੋਇਆ ਸੀ ਮੈਂ ਕਦੇ ਵੀ ਘਰ ਦੇ ਵਿੱਚ ਬਹਿ ਕੇ ਨਹੀਂ ਕੁਛ ਉਹ ਕਰੇਗਾ, ਕਿਉਂਕਿ ਮੈਂ ਪਹਿਲਾਂ ਸਿਲਾਈ ਦਾ ਕੰਮ ਕਰਦੀ ਹੁੰਦੀ ਸੀਗੀ। ਸਿਲਾਈ ਦਾ ਕੰਮ ਕਰਨ ਤੋਂ ਬਾਅਦ ਮੈਂ ਇੱਕ ਸਾਡੇ PSR ਆਲਮ ਦੇ ਗਰੁੱਪ ਬਣੇ ਸੀ ਉਹ 2019 ਦੇ ਵਿੱਚ ਉਹ 'ਚ ਐਡ ਹੋਈ, ਉਹਦੇ ਵਿੱਚ ਮੈਂ ਬੁੱਕ ਕੀਪਰ ਦਾ ਕੰਮ ਸਾਂਭਿਆ। ਉਹਦੇ ਨਾਲ ਨਾਲ ਫਿਰ ਸਾਨੂੰ ICIC ਫਾਊਂਡੇਸ਼ਨ ਨਾਲ, ਜਿਨ੍ਹਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਸਾਨੂੰ ਪੈਰਾਂ ਸਿਰ ਖੜ੍ਹਨ ਦਾ ਮੌਕਾ ਦਿੱਤਾ ਗਾ। ਕਿਉਂਕਿ PSR ਆਲਮ ਨੇ ਵੀ ਸਾਡੀ ਇੱਕ ਬਾਂਹ ਫੜੀ ਹੈਗੀ, ਮੰਨ ਲਾ ICIC ਫਾਊਂਡੇਸ਼ਨ ਨੇ ਸਾਨੂੰ ਰਸਤਾ ਦਿਖਾਇਆ, ਸਾਨੂੰ ਔਰਤਾਂ ਨੂੰ ਇੰਨੀ ਸਪੋਰਟ ਕੀਤੀ ਹੈ ਕਿ ਅਸੀਂ ਉਹਦਾ ਦੇਣਾ ਦੇ ਨਹੀਂ ਸਕਦੇ ਗੀ। ਕਿਉਂਕਿ ਸਾਨੂੰ ਬਹੁਤ ਹੀ ਵਧੀਆ ਲੱਗਿਆ ਹੈਗਾ, ਮੈਂ ਇਹੀ ਔਰਤਾਂ ਨੂੰ ਕਹੂੰ ਕਿ ਆਪਣੇ ਇਹਨਾਂ ਚੀਜ਼ਾਂ ਨਾਲ ਜੁੜੋ, ਜੁੜ ਕੇ ਅੱਗੇ ਵਧੋ, ਆਪਣਾ ਨਾਮ ਅਤੇ ਪਹਿਚਾਣ ਦੋਨੋਂ ਹੀ ਬਣਾਓ।